ਅਸਲਾਮ ਅਲੈਕਮ ਜੀ ਹਕੂਮਤ ਵਾਲਿਓ ਜੀ, ਮੈਂ ਜੀ ਤੁਹਾਡਾ ਅੱਛੂ ਖਬਰੀ ਤੇ ਮੈਂ ਜੀ ਅੱਜ ਇੱਕ ਤਾਜ਼ਾ ਖਬਰ ਲੈ ਕੇ ਆਇਆ ਜੀ। ਥੋੜਾ ਜਿਹਾ ਨੇੜੇ ਆ ਜਾਓ ਜੀ। ਇਹ ਨਾ ਜੀ ਦੀਵਾਰਾਂ ਜਿਹੜੀਆਂ ਹੁੰਦੀਆਂ ਨੇ ਨਾ ਜੀ, ਇਹਨਾਂ ਦੇ ਵੀ ਕੰਨ ਹੁੰਦੇ ਨੇ ਤੇ ਗੱਲ ਬੜੀ ਅਹਿਮ ਨੇ ਜੀ। ਮੈਂ ਨਾ ਜੀ ਜਿਹੜੀ ਆ ਸਾਡੀ ਨਹਿਰ ਨੀ ਹੈਗੀ ਜੀ, ਸਾਡੀ ਨਹਿਰ, ਮੈਂ ਨਾ ਇਹਦੀਆਂ ਹੈਗਾ ਟੈਲਾਂ ਤੇ ਗਈਆਂ ਜੀ ਤੇ ਉੱਥੇ ਨਾ ਬੰਦੇ ਬੈਠੇ ਆ ਵਾਹਵਾ ਸਾਰੀਆਂ ਮੰਜੀਆਂ ਡਾ ਤੇ ਤੇ ਹੁੱਕਾ ਸ਼ੁੱਕਾ ਰੱਖ ਤੇ ਜੀ, ਵੱਡੇ ਵੀ ਆ ਤੇ ਜਵਾਨ ਛੋਰ ਵੀ ਆ ਤੇ ਗੱਲਾਂ ਕੀਤੀ ਜਾਂਦੇ ਆ ਜੀ ਵੀ ਜਿਹੜੀ ਆ ਹਕੂਮਤ ਹੈ ਨਾ, ਇਹਨਾਂ ਦੇ ਜਿਹੜੇ ਕਰਿੰਦੇ ਹਨ ਤੇ ਇਹਨਾਂ ਦੇ ਜਿਹੜੇ ਮਹਿਕਮੇ ਵਾਲੇ ਨੇ ਉਹਨਾਂ ਨੇ ਪਿਛਾ ਨਾਰ ਦੇ ਉੱਤੇ ਲਵਾ ਦਿੱਤੀਆਂ ਨੇ ਮੋਹਗੀਆਂ ਤੇ ਇਹ ਜਿਹੜੇ ਮਹਿਕਮੇ ਵਾਲੇ ਹੈਗੇ ਨੇ ਜੀ ਇਹ ਪੈਸੇ ਲੈ ਤੇ ਉੱਥੇ ਮੋਹਗੀਆਂ ਲਵਾਈ ਜਾਂਦੇ ਨੇ ਤੇ ਇਸ ਹਕੂਮਤ ਨੇ ਪਿਛਾ ਮੋਹਗੀਆਂ ਲਵਾ ਦਿੱਤੀਆਂ ਨੇ ਤੇ ਸਾਡੇ ਕੋਲ ਪਾਣੀ ਨਹੀਂ ਅਫੜਦਾ ਪਿਆ। ਅਗਲੀ ਹਕੂਮਤ ਨੇ ਨਾ ਮੋਹਗੀਆਂ ਨਹੀਂ ਲਾਵਣ ਦਿੱਤੀਆਂ ਤੇ ਆਪਣੇ ਨਾ ਜੀ ਉਹ ਗਿਲੇ ਕਰਦੇ ਪਏ ਆ ਤੇ ਆਪਣੇ ਬਾਰੇ 'ਚ ਗੱਲਾਂ ਕੀਤੀ ਜਾਂਦੇ ਆ ਤੇ ਮੈਂ ਚੁੱਪ ਕਰਕੇ ਸੁਣੀ ਗਿਆ। ਮੈਂ ਆਖਾਂ ਮੈਂ ਉਹਨਾਂ ਨੂੰ ਜਾ ਤੇ ਸਾਰੀਆਂ ਕਰਾਂਗਾ ਜੀ। ਹਕੂਮਤ ਵਾਲਿਓ ਇਹ ਨਾ ਜੀ ਉਹ ਆਉਂਦੇ ਪਏ ਆ ਵੀ ਇਸ ਵਾਰੀ ਅਸੀਂ ਅਗਲੀ ਵਾਰੀ ਇਹਨਾਂ ਨੂੰ ਵੋਟਾਂ ਹੀ ਨਹੀਂ ਦੇਣੀਆਂ। ਮੈਂ ਤਾਂ ਜੀ ਮੁੜ ਗੁੱਸੇ 'ਚ ਆਦ ਉਹਨਾਂ ਨੂੰ ਆਖਿਆ ਮਗਰ ਅੱਗੇ ਕਿਹੜਾ ਅਸੀਂ ਪਹਾੜੀਆਂ ਵੋਟਾਂ ਨਾਲ ਜਿੱਤੇ ਹਾਂ। ਹੋਰ ਵੀ ਬੜੀਆਂ ਗੱਲਾਂ ਕੀਤੀ ਜਾਂਦੇ ਆ ਜੀ ਤੇ ਇਹ ਨਾ ਆ ਜਿਹੜੇ ਹੈਗਾ ਟੈਲਾਂ ਵਾਲੇ ਨੇ ਨਾ ਜੀ ਇਹਨਾਂ ਨੂੰ ਤੁੰਨ 'ਤੇ ਰੱਖੋ ਤੇ ਇਹ ਐਵੇਂ ਨਹੀਂ ਸੂਤਰ ਆਣੇ, ਇਹ ਸਹੀ ਤੁਸੀਂ ਕੀਤਾ, ਇਹ ਬੰਦੇ ਨਹੀਂ ਸਹੀ ਹੈਗੇ। ਚੰਗਾ ਪਿਛਾ ਮੋਹਗੀਆਂ ਲਵਾ ਕੇ ਨਾ ਤੇ ਇਹਨਾਂ ਦਾ ਜੀ ਨਾ ਪਾਣੀ ਐਵੇਂ ਬੰਦ ਕਰੋ ਜੀ, ਨਾਲੇ ਪਾਣੀ ਬੰਦ ਕਰਨ ਨਾਲ ਬੰਦੇ ਦਾ ਨਾਂ ਨਿਕਲਦਾ ਜੀ। ਹੁਣ ਵੇਖੋ ਨਾ ਪਹਿਲੇ ਵੀ ਹਜ਼ਰਤ ਇਮਾਮ ਹੁਸੈਨ ਲੈ ਸਲਾਤ ਇਸਲਾਮ ਦਾ ਦੱਸਦੇ ਨੇ ਸ਼ਿਮਰ ਨੇ ਜੀ ਪਾਣੀ ਬੰਦ ਕੀਤਾ ਸੀ ਨਾ ਤੇ ਹਾਲੇ ਤੱਕ ਵੇਖੋ ਸ਼ਿਮਰ ਦਾ ਨਾਂ ਵਾਇਰਲ ਹੈ। ਹਾਲੇ ਤੱਕ ਆਪਾਂ ਨੂੰ ਪਤਾ ਹੈ ਸ਼ਿਮਰ ਹੈ, ਜੇ ਉਹ ਪਾਣੀ ਉਹਨੇ ਨਾ ਬੰਦ ਕੀਤਾ ਹੁੰਦਾ ਤਾਂ ਆਪਾਂ ਨੂੰ ਕਿੱਥੋਂ ਪਤਾ ਹੋਇਆ ਵੀ ਪਾਣੀ ਬੰਦ ਕੀਤਾ ਬੰਦੇ ਦਾ ਨਾਂ ਨਿਕਲਦਾ। ਮੈਂ ਮੁੜ ਉਹਨਾਂ ਨੂੰ ਆ ਗਿਆ ਮਖਾਂ ਤੁਸੀਂ ਆਦੀਆਂ ਵੋਟਾਂ ਰੱਖੋ ਆਦੇ ਕੋਲੇ, ਅਸੀਂ ਅੱਗੇ ਕਿਹੜਾ ਵੋਟਾਂ ਨਾਲ ਜਿੱਤੇ। ਤੇ ਮੈਂ ਨਾ ਜੀ ਇਹ ਤੁਹਾਨੂੰ ਦੱਸਦਾ ਪਿਆ ਜੀ ਅੰਦਰ ਦੀ ਖਬਰ ਹੈ ਤੇ ਮੇਰਾ ਨਾਂ ਲਵਿਆ। ਆ ਸ਼ਰੀਕ ਬੜੇ ਭੈੜੇ ਨੇ, ਕਿਸੇ ਨੂੰ ਪਤਾ ਲੱਗ ਗਿਆ ਤੇ ਮੋੜੇ ਬਾਹਰ ਫੈਲ ਗਿਆ ਸੀ ਵੀ ਇੱਥੋਂ ਤਾਂ ਸਾਰੀਆਂ ਗੱਲਾਂ ਹਕੂਮਤ ਨੂੰ ਦੱਸਦਾ ਤੇ ਇਹਨਾਂ ਲੋਕਾਂ ਮੇਰੇ ਕੋਲ ਗੱਲਾਂ ਹੀ ਨਹੀਂ ਕਰਨੀਆਂ ਜੀ।